ਮੈਂ ਹੰਸਰਾਜ ਪਿੰਡ ਪਰੀਕਾ ਦਾ ਰਹਿਣ ਵਾਲਾ ਹਾਂ। ਮੈਨੂੰ ਘਰ ਵਿੱਚ ਸਾਹ ਰੁਕਣ ਦੀ ਬਿਮਾਰੀ ਜਿਹੜੀ ਇਹ ਮੈਨੂੰ ਬਹੁਤ ਹੀ ਜ਼ਿਆਦਾ ਮਹਿਸੂਸ ਹੋਣ ਲੱਗ ਪਈ। ਫਿਰ ਰਾਤ ਨੂੰ 11 ਵਜੇ ਮੈਨੂੰ ਹੌਸਪੀਟਲ SS ਮੈਡੀਸਿਟੀ ਵਿੱਚ ਲਿਆਏ। ਉੱਥੇ ਸਰ ਹਰਜੀਤ ਸਿੰਘ ਜੀ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਨੇ ਕਰਵਾਇਆ। ਮੇਰਾ ਸਾਰਾ ਟਰੀਟਮੈਂਟ ਜਿਹੜਾ ਵਧੀਆ ਢੰਗ ਦੇ ਨਾਲ ਹੋਇਆ। ਮੇਰਾ ਮਨ ਇੰਨਾ ਖੁਸ਼ ਹੈ ਕਿ ਜਿਸ ਦਾ ਮੈਂ ਅੰਦਾਜ਼ਾ ਵੀ ਨਹੀਂ ਲਾ ਸਕਦਾ। ਅਤੇ ਮੈਂ ਹੁਣ ਠੀਕ ਹੋ ਕੇ ਅੱਜ ਆਪਣੇ ਘਰ ਜਾਵਾਂਗਾ। ਅਤੇ ਮੈਂ ਸਾਰਿਆਂ ਸੱਜਣਾਂ ਨੂੰ ਬੇਨਤੀ ਕਰਦਾ ਹਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਵੇ, ਉਹ ਮਿਹਰਬਾਨੀ ਕਰਕੇ SS ਮੈਡੀਸਿਟੀ ਹੌਸਪੀਟਲ ਵਿੱਚ ਆਓ। ਸਫਾਈ ਦਾ ਵੀ ਬਹੁਤ ਪ੍ਰਬੰਧ ਹੈ ਅਤੇ ਸਟਾਫ ਵੀ ਬਹੁਤ ਵਧੀਆ ਹੈ। ਧੰਨਵਾਦ।